हाँ जी, स्वागत है जी। आप सब अज दिन नवी ताज़ी अपडेट के शुरू करते हैं जी। 9 जनवरी दिन नवी ताज़िया खबर वीडियो में पूरे जरूर सुनिया करो ताकि तुम सारी इन्फॉर्मेशन मिल जाए करें। तो जो चैनल सबसक्राइब नहीं किया तो जरूर कर लो, नाल बेल आइकन जरूर दब लो। चलते हैं जी अज दिन नवी ताज़ी अपडेट्स के वल। अज की पहली खबर हैगी है जी ऑस्ट्रेलिया जी कंट्री है इस दे ऑस्ट्रेलिया कंट्री के इलाका लगता है तिरोलो। ये तिरोलो इलाका एक पहाड़ी इलाका है तो इतने काफ़ी ज़्यादा बर्फबारी होंगी है तो इतने काफ़ी टूरिस्ट भी पहुँचया हों। अज की होया जी अज एक दरख्त जड़ा ये दरख्त डिगया आ तो ये दरख्त जिस वक्त जो कैबिन लगे होंगे है तुम देखा हो जैसे पहाड़ी इलाक जोड़े कैबिन लगे होंगे जो कि उपर तक लैके जाते हैं तुहानू तो वह कैबिन के उत्ते जो तारा पाई होंगे जिस के उत्ते कैबिन चलते है उन्होंने उत्ते आके ये दरख्त डिगया उस तार के उत्ते तो जिस वक्त वो तार के दरख्त के उत्ते डिग पिया तो भार पैन के नाल जी तार सी तार टुट गई तो तार टुटन के नाल जो कैबिन से जी वो जमीन पर आके डिगया तो जे अंदर लोग सवार से उन्हें काफ़ी ज़्यादा सट्टा लगियां इस 4 लोग है इस वक्त बुरी तरह जख्मी हुए हैं तो दसया जा रहा जी इस कैबिन के होर भी काफ़ी लोग सके तो उन्होंने भी सट्टा लगियां पर चार के हालात जोड़े है ज़्यादा ज़्यादा खराब है। तो ये दसया जा रहा है जी भी ये 25 मीटर की हाइट तो थले डिगया कैबिन आके सो 25 मीटर काफ़ी हों वो जी थले बर्फ पई हुई सी करके थोड़ा जहा जिस वक्त झटका लगा है तो शायद बचाव हो गया नहीं तो काफ़ी ज़्यादा लोगों के सट्ट लगन का खतरा सेगा तो किसी की जान भी जा सकती सी। तो जिस बच्चे जिथे डिगी है कैबिन डिगया है उसते उत्थे तक ना कोई हैलीकॉप्टर जा सकता है ना कोई कार जा सकती है सो वो तुर के ही उत्थे तक जी हेल्प है बचाई जा रही है तो तुर के ही बंदियां नूं कढ़िया जा रहा उत्थों पहाड़ी तो। इस तो बाद चलते हैं जी अगली खबर वाल। अगली खबर आ रही है इजराइल के उत्तों। इजराइल के फलस्टाइन के जो युद्ध लगा हुआ है इन्होंने काफ़ी समा हो चुका कई महीने हो चुके हैं हूँ 3 महीने तो ज़्यादा टाइम हो चुका है हाले तक इस युद्ध का कोई भी एंड नहीं देख रहा किसी भी दसिया जा रहा जी ये जोड़े 3 महीने लंघे है लड़ाई के ये 1% पॉपुलेशन की जान जी जा चुकी है यानी कि जोड़े लगातार इजराइल रेड कर रहा है तो उत्थे की 1% पॉपुलेशन जी गाजा में रह रही थी उन्हों की मौत हो गई इस हादसों के इस लड़ाई के। इस तो बाद चलते हैं जी अगली खबर के वल। अगली खबर आ रही इटली के जोड़े होम मिनिस्टर है इतने के मिनिस्टर उदल इंतरनो पियांते दोजी इन्हों का एक बयान आया इटली नू लैके तो इन्होंने एक अलर्ट जारी किया अज तो तुम आप दस दें इन वालों की बयान दिता गया। इन्हों का कहना है जी टैररिज्म नू लैके इटली के वास्ते खतरा आ तो इन्होंने इमीग्रेशन के उत्ते भी गल की है पुलिस के वालों जी विमिनाले वालों एक नवी रिपोर्ट सामने आई है वो कह रहे हैं जी भी असी जिहड़ा एंटी टैररिज्म का जिहड़ा कानून है एंटी टैररिज्म का अलर्ट आ इस नूं वैसे ही काफ़ी हाई लैवल दे उत्ते लैके पहुँच गए हैं असी काफ़ी ज़्यादा सेफ्टी पहलां तो ही कीती हुई है देश की तो जिहड़े साढ़े ऑब्जेक्टिवी सेंसीबली आ यानी कि जिहड़े साढ़े ऐसे ऑब्जेक्ट आ जिहड़े कि काफ़ी ज़्यादा सेंसीबल आ उन्हां दी असी डिफेंस उन्हां दी असी प्रोटैक्शन वधाई हुई आ। नाल दी नाल इहदा बयान आया जी ये कह रहे हैं भी यूरोप दे विच आने वाले समय दे विच इदां दे काम देखने मिल सकते हैं भी यूरोप में टैररिस्ट अटैक किए जा खास करके जर्मनी में या स्पेन के जी दो कंट्रीज जर्मनी स्पेन ये इस वक्त हाई अलर्ट के उत्ते आ बाकी इन्होंने भी किया है जर्मनी स्पेन तो बाद इटली का नंबर भी इस रिपोर्ट के आ रहा है तो जी रिपोर्ट पिछों आई है वो दसिया गया भी इटली में भी टैररिस्ट अटैक होने की संभावना आने वाले हफ्तों के आने वाले महीनों बनी है तो जिसे चलते वो कह रहे हैं जी असी जिहड़े कुछ महीने लंघ के हटे दे विच लगातार मिलानो जेनोवा ब्रेशा पादोवा इन्हां दे विच लगातार असीं अपनी चैकिंग कर रहे हैं ते नाल दे नाल इन्होंने भी किया भी जिहड़े हुण यूरोप विच पिछले कुछ दिनों दे विच हादसे वापरे आ पिछले महीनियां च हादसे वापरे आ इन्हां नूं असीं अनदेखा नहीं कर सकते क्योंकि ये नॉर्मल गल्लां नहीं गईआं। बाकी उन्होंने ये जरूर किया भी फिलहाल कोई ऐसा अलार्म नहीं हैगा भी इस इलाके विच सानूं लगदा भी इत्थे अटैक होवेगा पर असीं जिहड़ी अपनी वार्निंग है या जो अलर्ट आ इहनूं हाई लैवल 'ते रख्या होया है क्योंकि किसी भी वक्त किसी भी इदां दा काम हो सकता है तो इन्होंने कहा भी असी पिछले 1 साल तो जी साड़ी सरकार आई हुई है तो असी जिहड़े स्टेशन आ वड्डे स्टेशन आ इटली दे मिलान ते रोमा वाले इन्हां स्टेशन दे विच लगातार असी 188 ऑपरेशन किए हुए आ ते नाल दी नाल 22,000 पुलिस दा जिहड़ा आदमी आ ऑफिसर आ उन्होंने नाल मिल के असी तकरीबन 231,000 बंदी की चैकिंग की आ जिन्हों 1 लाख तो बाद जो बंदा आ जी उस तरह नेरी बंदा यानी कि बाहरला बंदा आ 488 बंदे असी अरैसट किए स्टेशनों के उत्तों पिछले कुछ समय के
तो 2447 बंदियां दे उत्ते असी रिपोर्ट दर्ज कराई है, तो 747 बंदियां नूं असी डिपोर्ट किया आ। जाडी साडी सरकार आई है, ये बंदे असी स्टेशनां तों फड़े आ। तो उन्होंने कहा भी असीं हुण आने वाले समय के 800 जिहड़ा बंदा होर है पुलिस वाला जिहड़ा कि भर्ती किया जाना जां रोमा ते मिलान जिहड़े स्टेशन है इन्हां उत्ते भेजिया जाना, क्योंकि गवर्नमेंट का कहना जिथे ज़्यादा लोगों का इकट्ठ हुंदा आ उत्थे ही ज़्यादा अटैक होने की संभावना आ। इस तों अलावा अगे दसदे आ जी भी जिहड़े हस्पतालां दे विच पुलिस हुंदी आ असीं पिछले साल तो 50% पुलिस ज़्यादा वधाती आ। ते नाल दी नाल इन्होंने भी किया भी जिहड़े वड्डे लैवल दे उत्ते जिथे कम कार ज़्यादा हुंदे आ जिथे ज़्यादा वर्कर की लोड़ पैंदी आ खासकर हस्पतालां दे विच ते उन्हां दी असीं तुरन नूं जिहड़ियां तुरन नूं भी वधाईआं आ ते असीं इहनां दे विच 34% तक बंदे होर रखे आ नवें ਤਾਂ ਕਿ ਹਸਪਤਾਲਾਂ ਦਾ ਕੰਮ ਸੈੱਟ ਕੀਤਾ ਜਾਵੇ। ਸੋ ਇਹ ਜਿਹੜੀ ਅੱਜ ਰਿਪੋਰਟ ਆ ਇੱਥੇ ਦੇ ਜਿਹੜੇ ਹੋਮ ਮਿਨਿਸਟਰ ਆ ਜੋ ਪਿਛਲੇ ਮਹੀਨਿਆਂ ਦੇ ਵਿੱਚ ਇਹਨਾਂ ਨੇ ਕੰਮ ਕੀਤਾ ਉਹਦੇ ਉੱਤੇ ਰਿਪੋਰਟ ਆਈ ਹੈ। ਅਤੇ ਨਾਲ ਦੀ ਨਾਲ ਇਹਨਾਂ ਨੇ ਜ਼ਰੂਰ ਕਹਿ ਦਿੱਤਾ ਵੀ ਟੈਰਰਿਜ਼ਮ ਅਟੈਕ ਦਾ ਖਤਰਾ ਯੂਰਪ ਵਿੱਚ ਬਣਿਆ ਹੋਇਆ ਖਾਸਕਰ ਜਰਮਨੀ ਅਤੇ ਸਪੇਨ ਦੇ ਵਿੱਚ, ਇਹ ਦੋ ਕੰਟਰੀਜ਼ ਪਹਿਲੇ ਨੰਬਰ 'ਤੇ ਆ ਅਤੇ ਉਸ ਤੋਂ ਬਾਅਦ ਫਿਰ ਇਟਲੀ ਆ। ਇਸੇ ਕਰਕੇ ਪੁਲਿਸ ਇੰਨੀ ਜ਼ਿਆਦਾ ਸਟੇਸ਼ਨਾਂ ਦੇ ਉੱਤੇ ਚੈਕਿੰਗ ਹੋ ਰਹੀ ਆ ਅਤੇ ਬੰਦੇ ਡਿਪੋਰਟ ਪੁਲਿਸ ਕਰ ਰਹੀ ਹੈ ਅਤੇ ਹੋਰ ਇਸ ਤੋਂ ਇਲਾਵਾ ਜੋ ਵੀ ਚੈਕਿੰਗ ਬਣਦੀ ਹੈ ਉਹ ਪੁਲਿਸ ਲਗਾਤਾਰ ਕਰ ਰਹੀ ਆ। ਇਸ ਤੋਂ ਬਾਅਦ ਜੀ ਅਗਲੀ ਖਬਰ ਆਏਗੀ ਹੈ ਯੂਨਾਈਟਿਡ ਏਅਰਲਾਈਨਸ ਜਿਹੜਾ ਜਹਾਜ਼ ਹੈ ਯੂਨਾਈਟਿਡ ਏਅਰਲਾਈਨ ਜਿਹੜੀ ਕਿ USA ਦੀ ਕੰਪਨੀ ਆ ਅਤੇ ਜਿਹੜੀ ਇਹਨਾਂ ਦੇ ਜਹਾਜ਼ ਹੈ ਇਹਨਾਂ ਦੇ ਵਿੱਚ ਹੁਣ ਜਿੰਨੇ ਵੀ ਬੋਇੰਗ ਕੰਪਨੀ ਦੇ ਜਹਾਜ਼ ਹੈਗੇ ਆ ਬੋਇੰਗ 737 ਮੈਕਸ 9 ਜਿਹੜੇ ਕਿ ਨਵੇਂ ਬੋਇੰਗ ਕੰਪਨੀ ਵੱਲੋਂ ਜਹਾਜ਼ ਤਿਆਰ ਕੀਤੇ ਗਏ ਸੀ ਇਹਨਾਂ ਦੀ ਚੈਕਿੰਗ ਦੁਬਾਰਾ ਕਰਾ ਰਹੀ ਹੈ ਯੂਨਾਈਟਿਡ ਏਅਰਲਾਈਨਸ ਵੀ, ਕਿਉਂਕਿ ਇਸ ਤੋਂ ਪਹਿਲਾਂ ਅਲਾਸਕਾ ਏਅਰਲਾਈਨ ਦੀ ਤੁਹਾਨੂੰ ਘਟਨਾ ਦੱਸੀ ਸੀ ਜਿਹਦੇ ਵਿੱਚ ਅਲਾਸਕਾ ਏਅਰਲਾਈਨ ਦਾ ਜਹਾਜ਼ ਹਵਾ ਵਿੱਚ ਜਿਸ ਵਕਤ ਜਾ ਰਿਹਾ ਸੀਗਾ ਅਤੇ ਉਹਦਾ ਜਿਹੜਾ ਦਰਵਾਜ਼ਾ ਸੀਗਾ ਦਰਵਾਜ਼ਾ ਖੁੱਲ੍ਹ ਗਿਆ ਆਪਣੇ ਆਪ 'ਤੇ, ਦਰਵਾਜ਼ਾ ਖੁੱਲ੍ਹਣ ਦੇ ਕਾਰਨ ਸਾਰੀ ਹਵਾ ਜਿਹੜੀ ਸੀਗੀ ਅੰਦਰ ਆਉਣ ਲੱਗ ਗਈ, ਹਵਾ ਦੇ ਵਿੱਚ ਇਹ ਕੰਮ ਹੋਇਆ ਜਿਹੜਾ ਕਿ ਕਾਫੀ ਜ਼ਿਆਦਾ ਖਤਰਨਾਕ ਹਾਦਸਾ ਹੋਇਆ, ਉਹਦਾ ਬਚਾਅ ਹੋ ਗਿਆ, ਕਿਸੇ 'ਤੇ ਵੀ ਜਾਨ ਨਹੀਂ ਗਈ। ਹੁਣ ਇਸ ਤੋਂ ਬਾਅਦ ਜਿਹੜੇ ਜਹਾਜ਼ ਯੂਨਾਈਟਿਡ ਏਅਰਲਾਈਨ ਨੇ ਖਰੀਦੇ ਆ ਸੇਮ ਬੋਇੰਗ ਵਾਲੇ ਉਹਨਾਂ ਦੀ ਜਿਸ ਵਕਤ ਇੰਸਪੈਕਸ਼ਨ ਕੀਤੀ ਗਈ ਹੈ ਉਸ ਵਕਤ ਪਤਾ ਲੱਗ ਗਿਆ ਜੀ ਉਹਨਾਂ ਦੇ ਵੀ ਕਈ ਨਟ ਬੋਲਟ ਐਸੇ ਸੀ ਜਿਹੜੇ ਕਿ ਢਿੱਲੇ ਹੋਏ ਸੀ। ਸੋ ਹੁਣ ਉਹ ਦੁਬਾਰਾ ਜਹਾਜ਼ ਸਾਰੇ ਚੈੱਕ ਕਰਨ ਵਾਸਤੇ ਭੇਜੇ ਗਏ ਆ ਬੋਇੰਗ ਕੰਪਨੀ ਦੇ ਵਿੱਚ, ਜਿੰਨੇ ਵੀ ਜਹਾਜ਼ ਹੈਗੇ ਸਾਰੇ ਚੈਕਿੰਗ ਕੀਤੀ ਜਾਣੀ ਹੈ ਅਤੇ ਦੁਬਾਰਾ ਫਿਰ ਜਿਸ ਵਿੱਚ ਚੈਕਿੰਗ ਕੰਪਲੀਟ ਹੋਵੇਗੀ ਫਿਰ ਹੀ ਇਹ ਜਹਾਜ਼ ਉਡਾਨ ਭਰ ਸਕਦੇ ਆ ਅਤੇ ਇਹ ਬੋਇੰਗ ਕੰਪਨੀ ਦੇ ਵਾਸਤੇ ਕਾਫੀ ਵੱਡਾ ਘਾਟਾ ਆ, ਇਸ ਨਾਲ ਕੰਪਨੀ ਜਿਹੜੀ ਇੱਜ਼ਤ ਦੇ ਉੱਤੇ ਕਾਫੀ ਨੁਕਸਾਨ ਹੋ ਰਿਹਾ ਉਹਨਾਂ ਦਾ। ਇਸ ਤੋਂ ਬਾਅਦ ਚੱਲਦੇ ਹਾਂ ਜੀ ਅਗਲੀ ਖਬਰ ਦੇ ਵੱਲ। ਅਗਲੀ ਖਬਰ ਅੱਜ ਫਿਰ ਜਪਾਨ ਤੋਂ ਆ ਗਈ ਹੈ। ਜਪਾਨ ਦੇ ਵਾਸਤੇ ਜਿਹੜਾ ਨਵਾਂ ਸਾਲ ਆ ਇਹ ਕਾਫੀ ਮਾੜਾ ਚੜਿਆ ਹੈ ਅਤੇ ਲਗਾਤਾਰ ਉੱਥੇ ਹਾਦਸੇ ਸ਼ੁਰੂ ਹੋ ਚੁੱਕੇ ਆ। ਅੱਜ ਫਿਰ ਭੁਚਾਲ ਆਇਆ ਜੀ ਜਪਾਨ ਦੇ ਵਿੱਚ, ਇਹ ਭੁਚਾਲ ਇਟਲੀ ਦੇ ਸਵੇਰੇ 9:49 'ਤੇ ਆਇਆ, ਤਕਰੀਬਨ 10 ਵਜੇ ਇਹ ਭੁਚਾਲ ਆਇਆ ਅਤੇ ਇਹ ਭੁਚਾਲ 6 ਮੈਗਨੀਟਿਊਡ ਦਾ ਝਟਕਾ ਲੱਗਾ ਅੱਜ ਵੱਡਾ। ਇਸ ਦੇ ਵਿੱਚ ਫਿਲਹਾਲ ਕੋਈ ਦੱਸਿਆ ਜਾ ਰਿਹਾ ਸੁਨਾਮੀ ਦਾ ਅਲਰਟ ਜਾਰੀ ਨਹੀਂ ਕੀਤਾ ਗਿਆ ਹੈਗਾ, ਕਿਉਂਕਿ ਜਿਹੜੇ ਹਾਦਸਾ 1 ਤਰੀਕ ਨੂੰ ਹੋਇਆ ਆ ਜਿਹਦੇ ਵਿੱਚ 7 ਮੈਗਨੀਟਿਊਡ ਤੋਂ ਵੱਡਾ ਭੁਚਾਲ ਆਇਆ ਉਸ ਦੇ ਵਿੱਚ ਦੱਸਿਆ ਜਾ ਰਿਹਾ ਵੀ 202 ਲੋਕਾਂ ਦੀ ਮੌਤ ਹੋ ਚੁੱਕੀ ਆ ਹੁਣ ਤੱਕ ਅਤੇ 565 ਬੰਦਾ ਇਸ ਦੇ ਵਿੱਚ ਆਪਣੀ ਜਾਨ ਗਵਾ ਚੁੱਕਾ ਆ ਅਤੇ ਹਾਲੇ ਕਈ 100 ਦੇ ਵਿੱਚ ਬੰਦਾ ਲਾਪਤਾ ਆ। ਉਹ ਹੋ ਸਕਦਾ ਵੀ ਹਾਲੇ ਥੱਲੇ ਜਿਹੜਾ ਬੰਦਾ ਦੱਬਿਆ ਹੋਵੇ ਘਰਾਂ ਦੇ ਵਿੱਚ, ਜਿਹਨਾਂ ਕਰਕੇ ਮੌਤ ਦੀ ਜਿਹੜੀ ਗਿਣਤੀ ਆ ਜਾਂ ਤਾਂ ਜਿੰਦੇ ਬਾਹਰ ਕੱਢ ਸਕਦਾ ਉਹਨਾਂ ਨੂੰ ਜਾਂ ਫਿਰ ਉਹਨਾਂ ਦੀ ਜਾਨ ਚਲੀ ਜਾਣੀ ਆ। ਅਤੇ 28,000 ਬੰਦਾ ਉੱਥੇ ਇਸ ਵਕਤ ਬੇਘਰ ਹੋ ਚੁੱਕਾ ਆ, ਕਰੰਟ ਉੱਥੇ ਬਿਜਲੀ ਦਾ ਨਹੀਂ ਪਹੁੰਚ ਰਿਹਾ ਹੈਗਾ, ਟੈਂਪਰੇਚਰ 0 ਤੋਂ ਥੱਲੇ ਚੱਲ ਰਿਹਾ ਉੱਥੇ ਅਤੇ ਲੋਕਾਂ ਦੇ ਹਾਲਾਤ ਉੱਥੇ ਕਾਫੀ ਜ਼ਿਆਦਾ ਖਰਾਬ ਆ ਉਹਨਾਂ ਇਲਾਕਿਆਂ ਨੂੰ ਜਿੱਥੇ ਭੁਚਾਲ ਦਾ ਇਹ ਝਟਕਾ ਲੱਗਾ। ਇਸ ਤੋਂ ਇਲਾਵਾ ਜੀ ਅਗਲੀ ਖਬਰ ਹੈਗੀ ਆ ਸਾਊਥ ਕੋਰੀਆ ਦੇ ਵਿੱਚ। ਸਾਊਥ ਕੋਰੀਆ ਐਸੀਆਂ ਕੰਟਰੀਜ਼ ਆ ਜਿਨ੍ਹਾਂ ਵਿੱਚ ਜੋ ਵੀ ਇਹਨਾਂ ਨੂੰ ਮਿਲਦਾ ਆ ਸਾਰਾ ਕੁਝ ਇਹ ਖਾਈ ਜਾਂਦੇ ਆ। ਸੋ ਇੱਥੇ ਸਾਊਥ ਕੋਰੀਆ ਦੇ ਵਿੱਚ ਇਹ ਲੋਕ ਜਿਹੜੇ ਆ ਕੁੱਤੇ ਵੀ ਖਾਂਦੇ ਆ ਅਤੇ ਨਵਾਂ ਇੱਕ ਸਾਊਥ ਕੋਰੀਆ ਦਾ ਬਿਆਨ ਆ ਜਿਹਦੇ ਵਿੱਚ ਉਹਨਾਂ ਨੇ ਕਿਹਾ ਵੀ ਜਿਹੜੇ ਕੁੱਤੇ ਆ ਜੀ ਤੁਸੀਂ ਕੁੱਤੇ ਦੀ ਲੇਵਾ ਮੇਨ ਤੋਂ ਨਹੀਂ ਕਰਨੀ ਹੈਗੀ, ਯਾਨੀ ਕਿ ਕੁੱਤੇ ਨੂੰ ਘਰ ਨਹੀਂ ਰੱਖਣਾ ਹੈਗਾ, ਕੁੱਤੇ ਨੂੰ ਤੁਸੀਂ ਮਾਰਨਾ ਨਹੀਂ ਹੈਗਾ ਅਤੇ ਕੁੱਤੇ ਨੂੰ ਤੁਸੀਂ ਅੱਗੇ ਵੇਚਣਾ ਨਹੀਂ ਹੈਗਾ ਮੀਟ ਦੇ ਵਾਸਤੇ, ਪਰ ਤੁਸੀਂ ਕੁੱਤੇ ਦਾ ਮੀਟ ਲੈ ਸਕਦੇ ਹਾਂ ਮਾਰਕੀਟ ਦੇ ਵਿੱਚੋਂ ਖਾ ਸਕਦੇ ਹਾਂ। ਅਤੇ ਇਹ ਜਿਹੜਾ ਰੂਲ ਹੈ ਜੀ ਇਹ 2027 ਤੋਂ ਲਾਗੂ ਕਰ ਦਿੱਤਾ ਜਾਣਾ ਆ ਸਾਊਥ ਕੋਰੀਆ ਦੇ ਵਿੱਚ। ਅਤੇ ਜੇਕਰ ਕੋਈ ਇਹ ਕੰਮ ਕਰੇਗਾ 2027 ਤੋਂ ਬਾਅਦ ਜਦੋਂ ਤੋਂ ਲਾਗੂ ਕੀਤਾ ਜਾਣਾ ਤਾਂ ਉਹਨੂੰ 2 ਸਾਲ ਦੀ ਜੇਲ੍ਹ ਕੀਤੀ ਜਾਣੀ ਹੈ ਜੀ ਅਤੇ 13,800 ਯੂਰੋ ਦਾ ਜੁਰਮਾਨਾ ਕੀਤਾ ਜਾਣਾ ਆ ਉੱਥੇ ਦੀ ਜੇਕਰ ਪੈਸੇ ਦੇ ਨਾਲ ਕਨਵਰਟ ਕਰੀਏ। ਅਤੇ ਬਾਕੀ ਜਿਹੜਾ ਲੋਕ ਕੁੱਤਿਆਂ ਨੂੰ ਪਾਲੂਗਾ ਉੱਥੇ ਅਤੇ ਉਹਨਾਂ ਲੋਕਾਂ ਨੂੰ ਮੁੜ ਕੇ ਪਾਲ ਕੇ ਕੁੱਤਿਆਂ ਨੂੰ ਵੇਚੇਗਾ ਅੱਗੇ ਤਾਂ ਕਿ ਕੁੱਤਿਆਂ ਨੂੰ ਵੱਢ ਕੇ ਖਾਇਆ ਜਾ ਸਕੇ ਅਤੇ ਉਹਨਾਂ ਨੂੰ ਤਕਰੀਬਨ 20,000 ਯੂਰੋ ਦਾ ਜੁਰਮਾਨਾ ਕੀਤਾ ਜਾਣਾ ਆ। ਪੁਰਾਣੇ ਸਮੇਂ ਦੇ ਵਿੱਚ ਸਾਊਥ ਕੋਰੀਆ ਵਿੱਚ ਇਸ ਵਕਤ ਭੁੱਖਮਾਰੀ ਕਾਫੀ ਜ਼ਿਆਦਾ ਸੀਗੀ, ਉਸ ਵਕਤ ਲੋਕਾਂ ਨੇ ਉੱਥੇ ਕੁੱਤਿਆਂ ਦਾ ਮਾਸ ਖਾਣਾ ਸ਼ੁਰੂ ਕਰ ਦਿੱਤਾ ਸੀਗਾ। ਹੁਣ ਸਿਰਫ ਇਸ ਵਕਤ ਸਿਰਫ 8% ਹੀ ਉੱਥੇ ਦੀ ਆਬਾਦੀ ਐਸੀ ਹੈ ਜਿਹੜੀ ਕਿ
ਕੁੱਤਿਆਂ ਨੂੰ ਖਾਂਦੀ ਆ। ਇਸ ਤੋਂ ਬਾਅਦ ਚੱਲਦੇ ਹਾਂ ਜੀ ਅਗਲੀ ਖਬਰ ਦੇ ਵੱਲ। ਅਗਲੀ ਖਬਰ ਆ ਰਹੀ ਹੈ ਇਟਲੀ ਦੇ ਮੌਸਮ ਜਿਹੜਾ ਆ ਇਸ ਨੂੰ ਲੈ ਕੇ ਆ। ਸਾਰੇ ਲੋਕ ਇਹ ਵੇਟ ਕਰ ਰਹੇ ਇਟਲੀ ਵਿੱਚ ਬਰਫ਼ਬਾਰੀ ਕਦੋਂ ਹੋਵੇਗੀ। ਤੁਸੀਂ ਜੇਕਰ ਸਾਡੀਆਂ ਖਬਰਾਂ ਲਗਾਤਾਰ ਸੁਣਦੇ ਹਾਂ ਤਾਂ ਤੁਹਾਨੂੰ ਅਸੀਂ ਪਿਛਲੇ ਸਾਲ ਦੱਸਿਆ ਸੀਗਾ ਵੀ ਜਿਸ ਵਕਤ ਫਰਵਰੀ ਜਨਵਰੀ ਦਾ ਦੂਜਾ ਹਫ਼ਤਾ ਸਟਾਰਟ ਹੋਣਾ ਆ, ਦੂਜਾ ਅਤੇ ਤੀਜਾ ਹਫ਼ਤਾ, ਇਹਦੇ ਵਿੱਚ ਇਟਲੀ ਵਿੱਚ ਠੰਡ ਇੱਕਦਮ ਜਿਹੜੀ ਆ ਜ਼ਿਆਦਾ ਪੈਣ ਲੱਗ ਜਾਣੀ ਆ ਅਤੇ ਟੈਂਪਰੇਚਰ ਇੱਕ ਲਗਾਤਾਰ ਜਿਹੜਾ ਆ ਘੱਟ ਜਾਣਾ ਆ। ਸੋ ਅੱਜ ਮੰਗਲਵਾਰ ਹੈ ਅਤੇ ਅੱਜ ਤੁਸੀਂ ਦੇਖਿਆ ਹੋਣਾ ਟੈਂਪਰੇਚਰ ਲਗਾਤਾਰ ਘੱਟਦਾ ਜਾ ਰਿਹਾ ਆ। ਅਤੇ ਇਹਦੇ ਵਿੱਚ ਇਹ ਨਹੀਂ ਹੈਗਾ ਵੀ ਬਹੁਤ ਜ਼ਿਆਦਾ ਜਿੱਦਾਂ ਕਿ ਬਰਫ਼ਾਂ ਪੈ ਜਾਣੀਆਂ, ਜਿੰਨੀ ਨੋਰਮਲ ਠੰਡ ਇਹਨਾਂ ਮਹੀਨਿਆਂ ਵਿੱਚ ਹੋਣੀ ਚਾਹੀਦੀ ਹੈ ਜਨਵਰੀ ਵਿੱਚ, ਉਨੀ ਹੀ ਠੰਡ ਜਿਹੜੀ ਆ ਪੈਣੀ ਆ, ਕਿਉਂਕਿ ਦਸੰਬਰ ਮਹੀਨੇ ਦੇ ਵਿੱਚ ਠੰਡ ਕਾਫ਼ੀ ਘੱਟ ਪਈ ਹੈ, ਗਰਮੀ ਜ਼ਿਆਦਾ ਪੈ ਗਈ। ਅਤੇ ਜੇਕਰ ਬਰਫ਼ਬਾਰੀ ਦੀ ਗੱਲ ਕਰਦੇ ਹਾਂ ਤਾਂ ਬਰਫ਼ਬਾਰੀ ਜਿਹੜੀਆਂ ਠੰਡੀਆਂ ਹਵਾਵਾਂ ਨੌਰਥ ਯੂਰਪ ਦੇ ਵਿੱਚ ਇੰਨੀ ਠੰਡ ਪਈ ਹੈ, ਜਿਹੜੀਆਂ ਉੱਧਰ ਨੂੰ ਹਵਾਵਾਂ ਆਉਣੀਆਂ ਸੀਗੀਆਂ ਉਹ ਇਟਲੀ ਤੱਕ ਨਹੀਂ ਆ ਸਕੀਆਂ ਜ਼ਿਆਦਾ, ਕਿਉਂਕਿ ਜਿਹੜੇ ਰਸਤੇ ਵਿੱਚ ਪਹਾੜ ਲੱਗਦੇ ਆ ਇਹ ਪਹਾੜਾਂ ਦੇ ਨਾਲ ਜਿਸ ਵਕਤ ਹਵਾਵਾਂ ਟਕਰਾਈਆਂ ਅਤੇ ਬਰਫ਼ਬਾਰੀ ਜਿੰਨੀ ਵੀ ਸੀਗੀ ਉਹ ਸਾਰੇ ਪਹਾੜਾਂ 'ਤੇ ਹੋ ਗਈ ਅਤੇ ਅੱਗੇ ਤੱਕ ਜਿਹੜੀਆਂ ਹਵਾਵਾਂ ਸੀ ਨਹੀਂ ਪਹੁੰਚ ਸਕੀਆਂ, ਠੰਡੀਆਂ ਬਹੁਤ ਜਾਂ ਘੱਟ ਮਾਤਰਾ ਵਿੱਚ ਆਈਆਂ। ਬਾਕੀ ਇਸ ਤੋਂ ਬਾਅਦ ਇਟਲੀ ਵਿੱਚ ਜਿਹੜੇ ਇਲਾਕੇ ਹੈਗੇ 1000 ਮੀਟਰ, 800 ਮੀਟਰ ਜਾਂ ਘੱਟੋ ਘੱਟ 500 ਮੀਟਰ, 500 ਮੀਟਰ ਜੇਕਰ ਉੱਚੇ ਇਲਾਕੇ ਹੈ ਤਾਂ ਇਹਨਾਂ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਬਰਫ਼ਬਾਰੀ ਪੈਣ ਦੀ ਸੰਭਾਵਨਾ ਹੈਗੀ ਆ। ਇਸ ਤੋਂ ਬਾਅਦ ਅਗਲੀ ਖਬਰ ਹੈਗੀ ਆ ਇੱਕ ਨਵਾਂ ਇਟਲੀ ਵਿੱਚ ਤਰੂਫਾ ਚੱਲ ਰਿਹਾ, ਇੱਕ ਨਵਾਂ ਲੋਕਾਂ ਦੇ ਨਾਲ ਧੋਖਾ ਹੋ ਰਿਹਾ ਆ। ਤੁਹਾਨੂੰ ਵਟਸਐਪ ਦੇ ਉੱਤੇ ਮੈਸੇਜ ਆ ਸਕਦਾ ਆ, ਇਹ ਮੈਸੇਜ ਟ੍ਰੇਨ ਇਟਾਲੀਆ ਜਿਹੜਾ ਹੀ ਆ ਇਹਨਾਂ ਵੱਲੋਂ ਆ ਸਕਦਾ ਆ, ਜਿਹਦੇ ਵਿੱਚ ਤੁਹਾਨੂੰ ਲਿਖਿਆ ਜਾਣ ਲਿਖਿਆ ਹੁੰਦਾ ਹੈ ਜੀ ਵੀ ਤੁਹਾਨੂੰ 1 ਸਾਲ ਦੇ ਵਾਸਤੇ ਜਿੰਨਾ ਵੀ ਤੁਸੀਂ ਟਰੈਵਲ ਕਰਨਾ ਤੁਹਾਨੂੰ ਬਿਲਕੁਲ ਫ੍ਰੀ ਆ। ਸੋ ਇਸ ਤੋਂ ਬਚਣ ਦੀ ਲੋੜ ਆ, ਇੱਦਾਂ ਦਾ ਕੁਝ ਵੀ ਨਹੀਂ ਹੈਗਾ, ਤੁਸੀਂ ਟ੍ਰੇਨ ਵਿੱਚ ਸਫ਼ਰ ਕਰਨਾ ਤੁਹਾਨੂੰ ਟਿਕਟ ਨੋਰਮਲ ਲੈਣੀ ਪੈਣੀ ਹੈ। ਸੋ ਟ੍ਰੇਨ ਇਟਾਲੀਆ ਵੱਲੋਂ ਕੋਈ ਵੀ ਐਸਾ ਔਫਰ ਨਹੀਂ ਹੈਗਾ ਵੀ ਤੁਹਾਨੂੰ ਫ੍ਰੀ 1 ਸਾਲ ਦੇ ਵਾਸਤੇ ਘੁੰਮਣ ਫਿਰਨ ਨੂੰ ਮਿਲ ਜਾਵੇ ਟ੍ਰੇਨਾਂ ਵਿੱਚ। ਇਸ ਤੋਂ ਬਾਅਦ ਜੀ ਅਗਲੀ ਖਬਰ ਹੈਗੀ ਇੱਕ 20 ਸਾਲ ਦੀ ਲੜਕੀ ਜਿਹਨੂੰ ਕਿ 3 ਬੰਦਿਆਂ ਦੇ ਵੱਲੋਂ ਕੁੱਟਿਆ ਗਿਆ, ਕੁੱਟਮਾਰ ਕੀਤੀ ਗਈ ਇਸ ਦੇ ਨਾਲ ਕਾਫ਼ੀ ਜ਼ਿਆਦਾ। ਇਹਦੀ ਉਮਰ 20 ਸਾਲ ਦੱਸੀ ਜਾ ਰਹੀ ਹੈ ਅਤੇ ਰਾਤ ਨੂੰ ਜਿਸ ਨੂੰ ਡਿਸਕੋ ਤੋਂ ਬਾਹਰ ਨਿਕਲੀ ਹੈ ਦੇਸਨਜ਼ਾਨੋ ਇਲਾਕੇ ਤੋਂ ਜਿਹੜੇ ਕਿ ਪ੍ਰੋਵਿੰਸ਼ੀਆ ਦੀ ਬਰੇਸ਼ਾ ਦੇ ਵਿੱਚ ਪੈਂਦਾ ਆ, ਉਸ ਇਲਾਕੇ ਦੇ ਵਿੱਚ ਜਿਹੜੀ ਪਾਰਕਿੰਗ ਸੀਗੀ ਰਾਤ ਨੂੰ 3:30 ਵਜੇ ਇਸ ਲੜਕੀ ਦੇ ਨਾਲ 3 ਬੰਦਿਆਂ ਦੇ ਵੱਲੋਂ ਕੁੱਟਮਾਰ ਕੀਤੀ ਗਈ ਹੈ ਅਤੇ ਉਸ ਤੋਂ ਬਾਅਦ ਇਸ ਨੂੰ ਹੋਸਪਿਟਲ ਲੈ ਕੇ ਗਏ ਆ ਅਤੇ ਕਾਫ਼ੀ ਜ਼ਿਆਦਾ ਇਹਦੇ ਨਾਲ ਜਿਹੜੀ ਹੈ ਉਹ ਜ਼ਿਆਦਾ ਵਾਇਲੈਂਸ ਵੀ ਕੀਤੀ ਹੋਵੇ ਉਹਨਾਂ ਨੇ। ਅਤੇ ਹੁਣ ਉਹ ਜਿਹੜੇ 3 ਲੜਕੇ ਆ ਜਿਨ੍ਹਾਂ ਦੀ ਤਲਾਸ਼ ਪੁਲਿਸ ਕਰ ਰਹੀ ਆ ਇਸ ਵਕਤ, ਜਿਹੜੇ ਕਿ ਇਸ ਵਕਤ ਫਰਾਰ ਆ। ਇਸ ਤੋਂ ਬਾਅਦ ਜੀ ਕੱਲ੍ਹ ਵਾਲੀ ਵੀਡੀਓ ਥੱਲੇ ਕਈਆਂ ਵੀਰਾਂ ਦੀ ਕਮੈਂਟ ਆਈ ਸੀ, ਇਹਦੇ ਵਿੱਚ ਇੱਕ ਵੀਰ ਦਾ ਕਮੈਂਟ ਸੀਗਾ, ਭਾਅ ਜੀ ਪੇਪਰ ਨਹੀਂ ਜਮ੍ਹਾਂ ਹੋਏ ਹੈਗੇ, ਸਾਡੇ ਸਾਲ ਵਾਲੇ ਪੇਪਰ ਸੀਗੇ ਅਤੇ ਸਾਡਾ ਵੀਜ਼ਾ ਮੁੱਕ ਗਿਆ, ਨਾ ਭੁੱਲੀ ਵਿੱਚ ਆ ਮੈਂ, ਅਤੇ ਹੁਣ ਕੀ ਬਣੇਗਾ ਅੱਗੇ। ਇਹ ਜਿਹੜੀ ਪ੍ਰੋਬਲਮ ਹੈ ਜੀ ਬਹੁਤ ਲੋਕਾਂ ਨੂੰ ਆ ਰਹੀ ਹੈ, ਪੇਪਰ ਹੀ ਨਹੀਂ ਜਮ੍ਹਾਂ ਹੋ ਰਹੇ ਲੋਕਾਂ ਦੇ, ਅਤੇ ਤੁਹਾਡੇ ਇਕੱਲਿਆਂ ਦੇ ਨਾਲ ਨਹੀਂ ਇਹ ਘਟਨਾ ਵਾਪਰੀ ਹੈ, ਹੋਰ ਵੀ ਕਈਆਂ ਵੀਰਾਂ ਦੇ ਨਾਲ ਇਹ ਪ੍ਰੋਬਲਮ ਆ ਰਹੀ ਆ। ਅਤੇ ਇਹਦੇ ਵਿੱਚ ਜਿਹੜੀ ਸਰਕਾਰ ਆ ਫਿਲਹਾਲ ਉਹਦਾ ਵੇਟ ਕਰ ਰਹੇ ਹਾਂ ਵੀ ਸਰਕਾਰ ਕੋਈ ਆਪਣਾ ਬਿਆਨ ਦੇਵੇ, ਕਿਉਂਕਿ ਇਹਦੇ ਵਿੱਚ ਤੁਹਾਡਾ ਕਸੂਰ ਨਹੀਂ ਹੈਗਾ। ਹੁਣ ਜੇ ਤੁਸੀਂ ਇਟਲੀ ਵਿੱਚ ਆ ਗਏ ਹੋ, ਹੁਣ ਤੁਹਾਨੂੰ ਐਂਟਰੀ ਅਪੁਆਇੰਟਮੈਂਟ ਹੀ ਨਹੀਂ ਮਿਲ ਰਹੀ ਹੈਗੀ ਜੇਕਰ, ਅਤੇ ਉਹਦੇ ਵਿੱਚ ਤੁਹਾਡਾ ਆਪਣਾ ਕੋਈ ਕਸੂਰ ਨਹੀਂ ਹੈਗਾ ਜੇਕਰ ਤੁਹਾਡਾ ਵੀਜ਼ਾ ਐਕਸਪਾਇਰ ਹੋ ਗਿਆ ਆ। ਸੋ ਹੋ ਸਕਦਾ ਸਰਕਾਰ ਹੁਣ ਕੋਈ ਨਾ ਕੋਈ ਚੀਜ਼ ਐਕਸਟੈਂਡ ਕਰ ਦੇਵੇ, ਪਰ ਇਸ ਦੀ ਹੁਣ ਡਿਪੈਂਡ ਕਰਦਾ ਵੀ ਇਹਦੇ ਵਿੱਚ ਹੁਣ ਕੀ ਅੱਗੇ ਪ੍ਰੋਸੈਸ ਹੁੰਦਾ। ਸੋ ਵੇਟ ਕਰ ਰਹੇ ਆ ਸਾਰੇ ਵੀ ਕਿਸੇ ਮਿਨਿਸਟਰ ਦਾ ਜਾਂ ਹੋਮ ਮਿਨਿਸਟਰ ਦਾ ਕੋਈ ਬਿਆਨ ਆਵੇ ਇਸ ਦੇ ਉੱਤੇ, ਜਾਂ ਕੋਈ ਸਰਕਾਰ ਕੋਈ ਨਵਾਂ ਦੇਖਰੇ ਤੋਂ ਲੈ ਕੇ ਆਵੇ ਜਿਹਦੇ ਵਿੱਚ ਦੱਸਿਆ ਜਾਵੇ ਵੀ ਜਿਹੜੇ ਲੋਕਾਂ ਦੇ ਇਸ ਵਕਤ ਵੀਜ਼ਾ ਐਕਸਪਾਇਰ ਹੋ ਗਏ ਆ ਉਹਨਾਂ ਨੂੰ ਅਪੁਆਇੰਟਮੈਂਟ ਦੇ ਕਰਕੇ ਨਹੀਂ ਉਹਨਾਂ ਦੇ ਪੇਪਰ ਬਣੇ ਹੈਗੇ ਜਾਂ ਜਮ੍ਹਾਂ ਨਹੀਂ ਹੋਏ ਹੈਗੇ, ਅਤੇ ਉਹਨਾਂ ਨੇ ਕੀ ਕਰਨਾ ਅੱਗੇ। ਬਾਕੀ ਜੋ ਸਾਨੂੰ ਕੋਈ ਇਨਫੋਰਮੇਸ਼ਨ ਨਵੀਂ ਮਿਲਦੀ ਹੈ ਤਾਂ ਤੁਹਾਨੂੰ ਆਪਾਂ ਲਗਾਤਾਰ ਇਹ ਮੈਂ ਚੈਨਲ ਦੇ ਉੱਤੇ ਮੈਸੇਜ ਕਰੀ ਜਾਵਾਂਗੇ ਔਰ ਤੁਹਾਡੇ ਕਮੈਂਟ ਦੇ ਜਵਾਬ ਦੇਵਾਂਗੇ। ਬਾਕੀ ਮਿਲਦੇ ਹਾਂ ਆਪਾਂ ਹੁਣ ਕੱਲ੍ਹ ਦੀਆਂ ਖਬਰਾਂ ਨਾਲ, ਆਪਣੇ ਤਾਂ ਆਪਣੇ ਪਰਿਵਾਰ ਦਾ ਖਿਆਲ ਰੱਖਿਓ, ਤਦ ਤੋਂ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।